ਜਿਹਨੇ ਵੀ ਇਸ ਪੰਡਾਲ ਤੋਂ ਬਾਹਰ ਸ਼ਿਵ ਸੇਨਾ ਹਿੰਦੁਸਤਾਨ ਦੇ ਕਾਰਜਕਰਤਾ ਨੇ ਉਹਨਾਂ ਅੱਗੇ ਮੇਰੀ ਵਾਰ ਵਾਰ ਹੱਥ ਜੋੜ ਕੇ ਬੇਨਤੀ ਹੈ ਵੀ ਪੰਡਾਲ ਦੇ ਵਿੱਚ ਪਹੁੰਚ ਕੇ ਆਪਣਾ ਸਹਿਗ੍ਰਹਿ ਕੀਤਾ ਜਾਵੇ। ਪੁਸ਼ਪ ਹਾਰ ਦੇ ਨਾਲ ਇੱਕ ਹੋਰ ਜ਼ੋਰਦਾਰ ਸਵਾਗਤ ਕੀਤਾ ਜਾ ਰਿਹਾ, ਮੈਂ ਸਮਝਦਾ ਜ਼ੋਰਦਾਰ ਤਾੜੀਆਂ ਦੇ ਨਾਲ ਪ੍ਰਧਾਨ ਜੀ ਦਾ ਸਵਾਗਤ ਕੀਤਾ ਜਾਵੇ, ਜਿੰਨੇ ਵੀ ਇੱਥੇ ਵੀ ਮੇਰੇ ਸ਼ੇਰ ਸਿੰਘ ਇਕੱਠੇ ਨੇ ਜ਼ੋਰਦਾਰ ਤਾੜੀਆਂ ਨਾਲ। ਲਗਭਗ 1,500 ਦੇ ਆਸ ਪਾਸ ਕਾਰਜਕਰਤਾ ਔਰ ਡੈਲੀਗੇਟ ਹੋ ਜਾਣਗੇ। ਬਾਹਰਲੇ ਸਟੇਟਾਂ ਦੇ ਵਿੱਚ ਵੀ ਅੱਜ ਜਿਹੜਾ ਕੀਤਾ, ਬਾਹਰਲੇ ਸਟੇਟਾਂ ਦੇ ਵਿੱਚ ਵੀ ਆਪਣੇ ਆਪਣੇ ਸਟੇਟ ਦੇ ਹੈੱਡਕੁਆਰਟਰ ਦੇ ਉੱਤੇ ਮਨਾਇਆ ਜਾ ਰਿਹਾ। ਪੰਦਰਵਾਂ ਸਥਾਪਨਾ ਦਿਵਸ ਹੈ ਜੋ ਕਿ ਪੂਰੇ ਭਾਰਤ 'ਚ ਲਗਭਗ 22 ਸਟੇਟਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ, ਔਰ ਉਸੇ ਕੜੀ ਦੇ ਵਿੱਚ ਅੱਜ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਆਪਣਾ 15ਵਾਂ ਸਥਾਪਨਾ ਦਿਵਸ ਮਨਾ ਰਹੀ ਹੈ, ਔਰ ਅੱਜ ਪਾਰਟੀ ਦੀਆਂ ਪੂਰੇ ਹਿੰਦੁਸਤਾਨ ਦੇ ਅੰਦਰ ਲਗਭਗ 20 ਸਟੇਟ ਦੇ ਅੰਦਰ ਪਾਰਟੀ ਕੰਮ ਕਰ ਰਹੀ ਹੈ, ਔਰ ਜਿਸ ਤਰੀਕੇ ਨਾਲ ਪੰਜਾਬ 'ਚ ਪਾਰਟੀ ਨੇ ਅੱਤਵਾਦ ਵੱਖਵਾਦ ਦੇ ਖਿਲਾਫ ਲੜਾਈ ਲੜੀ ਹੈ, ਰਾਜਨੀਤਿਕ ਰੂਪ 'ਚ ਅਸੀਂ ਮਜ਼ਬੂਤ ਹੋਏ ਹਾਂ, 15 ਸਾਲ ਅੱਜ ਸਾਡੇ ਪੂਰੇ ਹੋਏ ਹੈ, ਔਰ ਅਗਲੇ ਸਾਲਾਂ ਦੇ ਵਿੱਚ ਪਾਰਟੀ ਵਿਧਾਨ ਸਭਾ ਔਰ ਲੋਕ ਸਭਾ ਦੇ ਵਿੱਚ ਆਪਣੇ ਉਮੀਦਵਾਰ ਜਿੱਤ ਕੇ ਲਿਆਉਣ ਦੀ ਰਣਨੀਤੀ 'ਤੇ ਕੰਮ ਕਰੇ। ਜੇ ਗੱਲ ਕਰੀਏ 2019 ਦੇ ਚੁਣਾਵਾਂ ਦੀ, ਤਾਂ ਪੰਜਾਬ ਦੇ ਵਿੱਚ ਪਾਰਟੀ ਅਲੱਗ ਇੰਡੀਵਿਜੁਅਲ ਇਲੈਕਸ਼ਨ ਲੜੇਗੀ ਜਾਂ ਕਿਸੇ ਨਾਲ ਕੋਲੈਬੋਰੇਸ਼ਨ ਕਰੇਗੀ ਜੀ? ਪਾਰਟੀ ਆਪਣੇ ਮੁੱਦੇ 'ਤੇ ਆਪਣੇ ਆਪਣੇ ਏਜੰਡੇ ਤੇ ਆਪਣੇ ਚੋਣ ਨਿਸ਼ਾਨ ਤੇ ਲੜਾਈ ਲੜੇ। ਕੀ ਮੁੱਦੇ ਹੋਣਗੇ ਜੀ ਤੁਹਾਡੇ ਇਲੈਕਸ਼ਨ ਦੇ ਵਿੱਚ? ਲੋਕ ਸਭਾ ਚੋਣਾਂ ਦੇ ਨਜ਼ਦੀਕ ਜਾ ਕੇ ਅਸੀਂ ਆਪਣਾ ਮੈਨੀਫੈਸਟੋ ਰਿਲੀਜ਼ ਕਰਾਂਗੇ, ਔਰ ਉਸ ਮੈਨੀਫੈਸਟੋ ਦੇ ਵਿੱਚ ਸਾਡੇ ਮੁੱਦੇ ਹੋਣਗੇ।